ਵੈਲਕਮ ਟੂ ਦਿਸ ਐਪੀਸੋਡ ਆਫ ਦ ਹਰਪ੍ਰੀਤ ਸਿੰਘ ਸ਼ੋ। ਅੱਜ ਦੇ ਇਸ ਕਮਿਊਨਿਟੀ ਪ੍ਰੋਫਾਈਲ ਸੈਗਮੈਂਟ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਦੁਬਾਰਾ ਰੈਂਜ ਧਾਲੀਵਾਲ ਨਾਲ, ਜਿਨ੍ਹਾਂ ਨਾਲ ਕਿ ਅਸੀਂ ਪਿਛਲੇ ਹਫਤੇ ਗੱਲਬਾਤ ਕਰਕੇ ਜਾਣਕਾਰੀ ਲਈ ਸੀ ਕਿ ਕਿਸ ਤਰ੍ਹਾਂ ਇਹ ਬਚਪਨ ਵਿੱਚ ਹੀ ਗੈਂਗਸ ਦੇ ਨਾਲ ਜੁੜ ਗਏ ਸਨ, ਲੇਕਿਨ ਬਾਅਦ ਦੇ ਵਿੱਚ ਇਹਨਾਂ ਨੂੰ ਅਹਿਸਾਸ ਹੋਇਆ ਕਿ ਜੋ ਕੁਝ ਇਹ ਕਰ ਰਹੇ ਨੇ ਗਲਤ ਕਰ ਰਹੇ ਨੇ, ਤੇ ਇਹਨਾਂ ਨੇ ਆਪਣੇ ਜੀਵਨ ਵਿੱਚ ਇੱਕ ਵੱਖਰਾ ਰਸਤਾ ਚੁਣਿਆ। ਆਮ ਤੌਰ ਤੇ ਹੁੰਦਾ ਕੀ ਹੈ ਕਿ ਬੰਦਾ ਗਲਤੀ ਤਾਂ ਜ਼ਰੂਰ ਕਰਦਾ ਹੈ, ਲੇਕਿਨ ਜੇਕਰ ਉਸ ਦਾ ਅਹਿਸਾਸ ਨਾ ਹੋਵੇ ਤਾਂ ਫਿਰ ਗਲਤੀ ਹੀ ਗਲਤੀ ਕਰਦਾ ਰਹਿੰਦਾ ਹੈ, ਜਿਸ ਦਾ ਐਂਡ ਰਿਜ਼ਲਟ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਗੈਂਗਸ ਦਾ ਅਲਟੀਮੇਟ ਰਿਜ਼ਲਟ ਕੀ ਹੁੰਦਾ ਹੈ ਕਿ ਇਨਸਾਨ ਜੋ ਹੈ ਪੁਲਿਸ ਵੱਲੋਂ ਜਾਂ ਆਪਣੇ ਗੈਂਗਸ ਵੱਲੋਂ ਹੀ ਮਾਰਿਆ ਜਾਂਦਾ ਹੈ। ਕਾਲਜ ਵਿੱਚ ਆ ਕੇ ਜਿਸ ਤਰ੍ਹਾਂ ਪਿਛਲੀ ਵਾਰ ਗੱਲਬਾਤ ਕੀਤੀ ਸੀ ਰੈਂਜ ਨੇ ਕਿ ਉਸ ਸਮੇਂ ਇਹ ਬਿਲਕੁਲ 16-17 ਸਾਲਾਂ ਦੇ ਜਦੋਂ ਸਨ, ਪੂਰਾ ਇਹਨਾਂ ਦਾ ਗੈਂਗ ਦੇ ਵਿੱਚ ਇਨਵੋਲਵਮੈਂਟ ਹੈਗੀ ਸੀ। ਕਾਲਜ ਵਿੱਚ ਆ ਕੇ ਕਿਹੜੀ ਚੀਜ਼ਾਂ ਨੇ ਇਹਨੂੰ ਪ੍ਰਭਾਵਿਤ ਕੀਤਾ, ਜਿਸ ਦੇ ਵਿੱਚ ਕਿ ਕਿਹੜਾ ਕੋਈ ਐਸਾ ਹਾਦਸਾ ਹੋਇਆ, ਇਨਸੀਡੈਂਟ ਹੋਇਆ ਜਿਸ ਕਾਰਨ ਇਹਨਾਂ ਨੇ ਆਪਣੇ ਜੀਵਨ ਵਿੱਚ ਪਰਿਵਰਤਨ ਲਿਆਇਆ। ਆਓ ਉਸ ਬਾਰੇ ਵੀ ਕੁਝ ਜਾਣਕਾਰੀ ਲੈਂਦੇ ਹਾਂ ਰੈਂਜ ਧਾਲੀਵਾਲ ਤੋਂ। ਵੈਲਕਮ ਟੂ ਦ ਪ੍ਰੋਗਰਾਮ। ਥੈਂਕ ਯੂ ਫॉर ਹੈਵਿੰਗ। ਥੈਂਕ ਯੂ। ਸੋ ਲਾਸਟ ਟਾਈਮ ਵਾਟ ਯੂ ਵਰ ਟੈਲਿੰਗ ਵਾਸ ਕਿ ਬਈ ਤੁਸੀਂ ਬਚਪਨ ਤੋਂ ਹੀ ਯਾਨੀ ਕਿ 13-14 ਸਾਲ ਦੇ ਹੀ ਜਦੋਂ ਤੁਸੀਂ ਗੈਂਗਸ ਨਾਲ ਜੁੜ ਗਏ ਸੀ। ਹੁਣ ਕਾਲਜ ਜਦੋਂ ਆਏ ਉਸ ਸਮੇਂ ਪੜ੍ਹਾਈ ਇੱਕ ਪਾਸੇ ਸੀ, ਦੂਸਰੇ ਪਾਸੇ ਤੁਹਾਡੇ ਕੋਲ ਪਾਰ ਹੈਗੀ ਸੀ, ਪੈਸਾ ਵੀ ਮਿਲ ਰਿਹਾ ਸੀ ਤੁਹਾਨੂੰ। ਸੋ ਵਾਟ ਹੈਪਨ ਡਿਊਰਿੰਗ ਦੈਟ ਟਾਈਮ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਉਸ ਸਮੇਂ ਦੌਰਾਨ ਤੁਸੀਂ ਕਿੰਨਾ ਕੁ ਇਨਵੋਲਵ ਹੋਏ ਤੇ ਉਸ ਤੋਂ ਬਾਅਦ ਕਿਹੜੀ ਚੀਜ਼ ਨੇ ਤੁਹਾਨੂੰ ਪ੍ਰਭਾਵਿਤ ਕੀਤਾ। ਵਾਟ ਇੰਸਪਾਇਰਡ ਯੂ ਕਿ ਨਹੀਂ ਯਾਰ ਜੋ ਮੈਂ ਕੁਝ ਕਰ ਰਿਹਾ ਗਲਤ ਕਰ ਰਿਹਾ, ਆਈ ਸ਼ੁੱਡ ਕਮ ਆਊਟ ਆਫ ਇਟ। ਹਾਂਜੀ, ਵੈਲ ਜਦ ਅਸੀਂ ਪਹਿਲਾਂ ਗੱਲ ਕਰਦੇ ਸੀਗੇ ਜਦ ਮੈਂ ਟੀਨੇਜਰ ਸੀਗਾ ਹੈ ਨਾ, ਅਰਲੀ ਮਿਡ ਟੀਨਸ, ਅਸੀਂ ਬ੍ਰੋਕਰ ਕਰਦੇ ਸੀਗੇ ਸਮਾਲ ਟਾਈਮ ਥਿੰਗਸ ਜਿਹੜੇ ਲਾਈਕ ਸਟੋਲਨ ਗੁੱਡਸ ਇਸ ਨਾ ਹੈ ਨਾ। ਤੇ ਹੁਣ ਜਦ ਮੈਂ ਐਡਲਟ ਬਣਿਆ ਸੀਗਾ 18, 19, 20 years old, ਜਦ ਮੈਂ ਕਾਲਜ ਨੂੰ ਜਾਂਦਾ ਸੀਗਾ, I was heavily involved. So ਮਾਇਆ ਤਾਂ ਬਹੁਤ ਜ਼ਿਆਦਾ ਆਉਂਦੀ ਸੀ। It was just every day coming. And ਅਸੀਂ ਤਾਂ ਕੰਮ, I think the amount of work that you put in is about an hour a day. And you make more than a week's worth of money. That's the problem. That ਜਿਹੜੇ youth ਹੈਗੇ ਆ ਉਹਨਾਂ ਨੂੰ ਪਤਾ ਲੱਗ ਗਿਆ that there's a lot of money in this, ਹੈ ਨਾ। ਤੇ ਮੈਨੂੰ ਵੀ ਪਤਾ ਲੱਗ ਗਿਆ ਸੀਗਾ that there's a lot of money in there and the power. ਬਹੁਤ ਜ਼ਿਆਦਾ power। ਜਦੋਂ ਵੀ ਅਸੀਂ ਕਲੱਬ ਨੂੰ ਜਾਂਦੇ ਸੀਗੇ, we had VIP our own area, ਤੇ we would walk in, ਸਾਰੇ ਸਾਨੂੰ ਦੇਖਦੇ like we're some kind of celebrity. They that power, you know, it's like I am, this is me. You have that me. I am the power. And anyway, that your ego is bloating at that time. Oh, ego is going through the roof at that time. Nothing is stopping you, because at the end of the thing you think the only thing that's going to stop you is a bullet. Nobody in this world can stop you, not the police, not the judges, not family. Nobody can stop you. You're the highest horse there absolutely is, huh? Anyway, so when I was in my early 20s, you know, ਅਸੀਂ ਦੇਖਿਆ ਸੀਗਾ ਮੇਰੇ ਦੋਸਤ, I've got about, ਜਿਵੇਂ ਮੈਂ ਪਹਿਲਾਂ ਕਿਹਾ ਸੀਗਾ, I have about 30 that are dead. ਅੱਛਾ ਜੀ। Murdered, not just dead. ਉਸੇ ਸਮੇਂ ਦੇ ਵਿੱਚ ਹੋਇਆ ਸੀ? Throughout my whole life up to now. Okay. ਤੇ back then there was at least a dozen. Okay. ਤੇ ਮੈਂ ਤਾਂ I'd talk to one friend at night, the evening before, next day ਸਾਨੂੰ ਪਤਾ ਲੱਗਿਆ news ਦੇ ਵਿੱਚ that he's dead. That within 5-6 hours, 2-3 in the morning, person was shot and killed. So ਜਦ ਮੈਂ ਦੇਖਿਆ ਸੀਗਾ ਜਿਹੜੇ ਮੇਰੇ ਦੋਸਤ ਆ ਹੈ ਨਾ, they're dying all around me. ਤੇ ਮੈਂ ਤਾਂ ਸੋਚਿਆ ਸੀਗਾ what am I going to do? Do I want to continue this life? ਫਿਰ there wasn't any one given moment. It just ਬਹੁਤ no trust ਸੀਗੀ। ਪਹਿਲਾਂ ਅਸੀਂ love, loyalty, respect ਕਹਿੰਦੇ ਸੀਗੇ। ਆਪਣੇ ਸਰਕਲ ਦੇ ਵਿੱਚ, in a circle ਦੇ ਵਿੱਚ, ਹੈ ਨਾ। ਤੇ after that it became you don't trust anybody. ਇੱਕ ਮੇਰਾ ਦੋਸਤ ਆ, he died, ਤੇ ਮੈਂ ਉਹਦੇ ਘਰ ਗਿਆ ਸੀਗਾ ਤੇ he had his shirt off, ਤੇ ਪਿੱਛੇ ਉਹਦੀ ਗਨ ਸੀਗੀ। He opened the door, just when he turned around, ਮੈਂ ਕਿਹਾ what's with the gun? ਕਹਿੰਦਾ I don't know who I can trust. So ਫਿਰ ਮੇਰੀ ਸੋਚ ਸੀਗੀ, I'm like ਮੈਂ ਵੀ I can't trust you either. You have a gun on the back. So you were also carrying a gun always with you? I used to I had access to them, Okay. So ਇਹ ਫੇਰ ਸੀ ਫਿਰ ਜਿਹੜਾ ਤੁਹਾਡੇ ਮਨ ਦੇ ਵਿੱਚ ਬੈਠਦਾ ਰਿਹਾ, ਕਿਉਂਕਿ ਇੱਕ ਬਚਪਨ ਦੀ ਜਿਹੜੀ ਤੁਸੀਂ ਪਿਛਲੀ ਵਾਰ ਕਹਾਣੀ ਸੁਣਾਈ ਸੀ ਕਿ ਤੁਹਾਡੇ ਨਾਲ ਜੋ ਬੁਲਿੰਗ ਹੁੰਦੀ ਸੀ, ਉਹ ਇੱਕ ਮੇਜਰ ਫੈਕਟਰ ਸੀ ਜਿਹੜਾ ਕਿ ਤੁਹਾਨੂੰ ਜਦੋਂ ਇਹ ਪਾਰ ਮਿਲੀ ਤੁਸੀਂ ਇਸ ਨੂੰ ਗ੍ਰੈਬ ਕਰ ਲਿਆ। ਪਰ ਹੁਣ ਆਪਣੇ ਹੀ ਸਰਕਲ ਵਿੱਚ ਪੁਲਿਸ ਦਾ ਵੀ ਡਰ, ਆਪਣਿਆਂ ਤੋਂ ਵੀ ਡਰ, ਕੀ ਇਹ ਡਰ ਹੀ ਸੀ ਜਿਸ ਨੇ ਤੁਹਾਨੂੰ ਮੋਟੀਵੇਟ ਕਰਦੇ ਰਿਹਾ ਕਿ ਬਈ ਮੈਂ ਹੁਣ ਇਸ ਤੋਂ ਬਾਹਰ ਨਿਕਲਾਂ? ਮੈਂ ਸੋਚਿਆ ਸੀਗਾ ਇਹ ਤਾਂ
they're in their mid-20s. Right, They are. right. मैं सोचा सीगा, am I going to live to 40? Because at the back of my head, ਜਿਹੜੇ ਉਹ ਪੁਲਿਸ ਆਏ ਸੀਗੇ ਜਦ ਮੈਂ 17 ਸਾਲਾਂ ਦਾ ਸੀਗਾ, ਉਹਨਾਂ ਨੇ ਕਿਹਾ he's not going to live to see 24. Right. On my 24th birthday, I jumped out of a plane. Okay. I'm alive. Okay. I jumped out of a plane. Right. In Abbotsford. I did the 10,000. Okay. After that, I was just like, around that time, मैं सोचा, I can't trust these people. Right. I don't want to do this anymore. ਫਿਰ ਮੈਂ ਸੋਚਿਆ okay I'm just going to back off ਮੈਂ ਗੋਰਿਆਂ ਦੇ ਨਾਲ ਪਹਿਲਾਂ ਆਪਣਿਆਂ ਦੇ ਨਾਲ ਅਸੀਂ ਬਹੁਤ I was with them ਫਿਰ I started building Harley Davidsons custom Harley Davidsons ਕਿਸੇ ਨੇ ਮੈਨੂੰ ਸਿਖਾਇਆ ਸੀਗਾ ਇੱਕ ਬਾਈਕਰ ਸੀਗਾ ਹਨਾ ਸੋ ਮੈਂ ਉਹਨਾਂ ਦੇ ਨਾਲ ਹੈਂਗ ਆਊਟ ਕਰਦਾ ਸੀਗਾ so from ਆਪਣੇ to bikers this is a good mix so ਜਦ ਮੈਂ mid 20s ਸੀਗਾ I didn't trust these guys anymore I didn't trust that our own people ਜਿਹੜੇ ਤੁਹਾਡੇ ਆਪਣੇ friends ਮੇਰੇ ਦੋਸਤ ਸੀਗੇ ਹਾਂਜੀ because you don't know where anything is going to go, right? But ਇਹਦੇ ਚ ਰਹਿਣ ਜੋ ਅਸੀਂ ਸੁਣਿਆ ਕਿ ਜਿਸ ਇੱਕ ਵਾਰ ਤੁਸੀਂ ਗੈਂਗਸ ਦੇ ਵਿੱਚ ਪੈ ਜਾਓ ਬੜਾ ਮੁਸ਼ਕਿਲ ਹੁੰਦਾ ਹੈ ਬਾਹਰ ਨਿਕਲਣਾ ਤੁਹਾਡੇ ਵਾਸਤੇ ਕਿੰਨਾ ਕੁ ਮੁਸ਼ਕਿਲ ਹੋਇਆ ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਕਾਫੀ ਇਨਵੋਲਵਡ ਹੋ ਚੁੱਕੇ ਸੀ ਸੋ ਤੁਹਾਡੇ ਜਿਹੜੇ ਦੂਸਰੇ ਸਾਥੀ ਸੀ ਕੀ ਉਹਨਾਂ ਨੇ ਅਲਾਉ ਕੀਤਾ ਕਿਉਂਕਿ ਅਲਟੀਮੇਟਲੀ ਜਿਹੜੇ ਤੁਹਾਡੇ ਸੀਕ੍ਰੇਟਸ ਐਂਡ ਜੋ ਕੁਝ ਤੁਹਾਡੇ ਇਸ ਅੰਡਰਵਰਲਡ ਵਿੱਚ ਹੁੰਦਾ ਹੈਗਾ ਉਹ ਡਰ ਹੁੰਦਾ ਕਿ ਬਾਹਰ ਜਾ ਕੇ ਪੁਲਿਸ ਨੂੰ ਨਾ ਦੱਸ ਦਿੱਤਾ ਜਾਵੇ ਜਾਂ ਕੋਈ ਹੋਰ ਗੈਂਗਸ ਨੂੰ ਨਾ ਦੱਸਿਆ ਜਾਵੇ Definitely ਪਹਿਲਾਂ ਅੱਧੇ ਤਾਂ ਮਰ ਗਏ ਸੀਗੇ ਰਾਈਟ ਐਂਡ ਦੈਨ ਦ ਰੈਸਟ ਜਿਹੜੇ ਮੈਨੂੰ ਜਾਣਦੇ ਸੀਗੇ ਉਹਨਾਂ ਨੂੰ ਪਤਾ ਆ I'm a solid guy right ਮੈਂ ਸਟੈਂਡ ਅਪ ਗਾਇਆ ਮੈਂ ਕੁਝ ਕਹਿਣਾ ਨਹੀਂ ਉਹਨਾਂ ਦੇ ਖਿਲਾਫ ਤੇ ਮੈਨੂੰ ਪਤਾ ਆ ਉਹਨਾਂ ਨੇ ਇਟਸ ਦ ਵਰਸਟ ਥਿੰਗ ਟੂ ਬੀ ਅ ਰੈਟ ਜੇ ਤੁਸੀਂ ਇਨਫੋਰਮ ਕਰਦੇ ਆ ਪੁਲਿਸ ਨੂੰ ਜੀ ਇਟਸ ਦ ਬਿਗੇਸਟ ਥਿੰਗ because ਜੇ ਤੁਸੀਂ in this world ਤੁਸੀਂ ਕਿਸੇ ਪਾਸੇ ਜਾ ਨਹੀਂ ਸਕਦੇ ਕਹਿੰਦੇ ਆ ਪੇਪਰ ਵਰਕ ਸੋ ਜਿਹੜਾ ਸਟੇਟਮੈਂਟ ਤੁਸੀਂ ਲਿਖਦੇ ਆ ਹਨਾ ਉਹ ਪੇਪਰ ਵਰਕ ਤੁਹਾਡੇ ਨਾਲ ਸਾਰੇ ਪਾਸੇ ਜਾਓਗੇ ਸੋ ਇਫ ਯੂ ਆਰ ਸਟਿਲ ਇਨ that ਲਾਈਫ ਜੇ ਤੁਸੀਂ ਕ੍ਰਿਮੀਨੈਲਿਟੀ ਵਿੱਚ ਯੂ ਸਟਿਲ ਗੋਇੰ ਬੀ ਇਨ there ਇੱਕ ਦਿਨ ਜੇ ਤੁਸੀਂ ਜੇਲ੍ਹ 'ਚ ਬੈਠੇ ਆ ਕਿਸ ਨੇ ਉਹ ਪ੍ਰਿੰਟ ਕਰਕੇ ਕਿਸ ਨੂੰ ਭੇਜਣਾ that's it for you ਤੁਸੀਂ ਮਰਨਾ ਹੈ ਜੇਲ੍ਹ ਦੇ ਵਿੱਚ ਐਂਡ ਸੋ ਮੈਨੂੰ ਪਤਾ ਸੀਗਾ ਇਹਨਾਂ ਨੇ ਤਾਂ ਕੁਝ ਕਹਿਣਾ ਨਹੀਂ ਮੇਰੇ ਬਾਰੇ ਐਂਡ ਉਹਨਾਂ ਨੂੰ ਪਤਾ ਆ I'm a solid guy ਬਹੁਤ ਰਿਸਪੈਕਟ ਸੀਗੇ ਸਾਡੀ ਤੇ ਉਹਨਾਂ ਨੇ ਮੈਨੂੰ ਬਹੁਤ ਰਿਸਪੈਕਟ ਦੇ ਨਾਲ ਮੈਨੂੰ ਕਿਹਾ ਸੀਗਾ look I'm not in this anymore ਮੈਂ ਇਹਨਾਂ ਦੇ ਨਾਲ ਆ ਐਂਡ it kind of helped ਮੈਂ ਬਾਈਕਰਾਂ ਦੇ ਨਾਲ ਸੀਗਾ ਹੁਣ ਤੇ ਉਹਨਾਂ ਨੇ ਤਾਂ ਮੈਸ ਅਰਾਊਂਡ ਕਰਨਾ ਨਹੀਂ ਸੀਗੀ ਹਨਾ they didn't know exactly ਮੈਂ ਕੀ ਕਰਦਾ ਸੀਗਾ ਪਰ ਇੱਕ ਦਿਨ ਕਿਸੇ ਨੇ ਮੈਨੂੰ ਫੋਨ ਕੀਤਾ ਸੀਗਾ ਉਹ ਅਪ ਨੋਰਥ ਸੀਗਾ ਇੱਕ ਮੇਰਾ ਪੁਰਾਣਾ ਦੋਸਤ ਉਹ ਕਹਿੰਦਾ ਸੀਗਾ look you have these guys respect you ਤੁਸੀਂ ਕੁਝ ਮੀਡੀਏਟ ਕਰ ਸਕਦੇ ਆ ਮੈਂ ਕਿਹਾ ਕਿਹੜੀ ਮੀਡੀਏਟ ਕਹਿੰਦਾ ਮੈਨੂੰ ਦੁਬਾਰੇ ਫੋਨ ਕਰੋ ਪੇ ਫੋਨ ਤੇ ਸੀਗਾ ਕਹਿੰਦਾ ਪੇ ਫੋਨ ਤੇ ਫੋਨ ਕਰ ਮੈਂ ਕਿਹਾ ਓਕੇ ਮੈਂ ਪੇ ਫੋਨ ਗਿਆ ਸੀਗਾ ਡ੍ਰੌਪਡ ਇਨ ਦ ਕੁਆਰਟਰਸ ਮੈਂ ਦੁਬਾਰੇ ਫੋਨ ਕੀਤਾ ਉਹਨੂੰ ਕਹਿੰਦਾ there's a hit on me ਮੈਂ ਕਿਹਾ there's a hit on you I'm like ਓਕੇ ਤੁਸੀਂ ਕਿੱਥੇ ਆ ਕਿ ਮੈਂ ਕਹਿ ਨਹੀਂ ਸਕਦਾ I'm up north I can tell you ਮੈਨੂੰ ਏਰੀਆ ਕੋਡ ਸੀਗਾ ਹਨਾ ਤੇ ਮੈਂ ਕਿਹਾ ਕੀ ਹੋਇਆ ਕਹਿੰਦਾ ਮੈਂ ਕਿਸੇ ਨੂੰ ਰਿਪ ਆਫ ਕੀਤਾ ਮੈਂ ਕਿਹਾ ਓਕੇ ਵੈਲ ਮੈਂ ਕੀ ਕਰ ਸਕਦਾ ਕਹਿੰਦਾ ਪਲੀਜ਼ ਗੱਲ ਕਰ ਉਹਨਾਂ ਦੇ ਨਾਲ it was a big misunderstanding ਜਿਹੜੇ ਕਿਸੇ ਨੇ ਮੈਨੂੰ ਪੁਸ਼ ਕੀਤਾ ਪ੍ਰੈਸ਼ਰ ਕੀਤਾ ਫਿਰ ਮੈਂ ਗੱਲ ਕੀਤੀ ਉਹਨਾਂ ਦੇ ਨਾਲ ਇਹਨਾਂ ਦੇ ਨਾਲ ਵੀ ਤੇ ਉਹਨਾਂ ਨੇ ਕੁਝ they came up with something ਤੇ his life was saved okay ਤੇ ਮੈਂ ਉਹਨਾਂ ਨੂੰ ਕਿਹਾ ਸੀਗਾ either he's going to become he can go to the police so ਇਹ ਡਰ ਆ ਹਨਾ ਤੇ his life is he thinks his life is being threatened ਉਹ ਸੋਚਦਾ ਸੀਗਾ there's a hit on me ਇੱਕਦਮ ਕਹਿੰਦਾ they're going to kill me ਉਹਨਾਂ ਨੂੰ ਪਤਾ ਨਹੀਂ ਸੀ that he took off ਫਿਰ ਸੋ ਉਹਨਾਂ ਨੂੰ ਪਤਾ ਲੱਗ ਗਿਆ ਫਿਰ ਮੈਂ ਦੂਸਰੀ ਗੱਲ ਮੈਂ ਕਿਹਾ ਸੀਗਾ look go to the other side do you want your competition having ਜਿਹੜਾ ਕੁਛ ਉਹਨਾਂ ਨੇ ਚੋਰੀ ਚੱਕਿਆ ਤੋਂ ਹਨਾ ਫਿਰ anyway ਉਹਨਾਂ ਨੇ so that got settled okay ਫਿਰ ਦੁਬਾਰੇ ਹੋਇਆ ਸੀਗਾ about a year later so I'm like about 25 now okay somebody called me I said I'm not part of this thank you very much but I'm not part of this so during this period you were taking a stand now I'm going to come out of it this was in your mind exactly let's go for a small break we'll come back and continue with the discussion ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਕਿੰਨਾ ਕੁ ਔਖਾ ਹੁੰਦਾ ਹੈ ਕਿਉਂਕਿ ਅੱਜ ਵੀ ਸਾਡੀ ਪ੍ਰੋਬਲਮ ਇਹੀ ਵੱਡੀ ਪੈ ਰਹੀ ਹੈਗੀ ਸਮਾਜ ਦੇ ਵਿੱਚ ਕਿ ਬਹੁਤ ਸਾਰੇ ਸਾਡੇ ਨੌਜਵਾਨ ਇੰਟਾਈਸਡ ਹੋ ਜਾਂਦੇ ਨੇ ਇਹ ਗਲੈਮਰ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੱਡੀਆਂ ਗੱਡੀਆਂ ਜਾਂ ਤੁਹਾਡੀ ਇੱਜ਼ਤ ਹੋਣੀ ਇਨ ਕੋਰਟਸ ਜਿੱਥੇ ਤੁਸੀਂ ਜਾਂਦੇ ਹੋ ਪਰ ਅਸਲ ਵਿੱਚ ਹਕੀਕਤ ਕੀ ਹੈ ਇਸ ਬਾਰੇ ਵੀ ਕੁਝ ਗੱਲ ਕਰਨੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਕੀ ਤੁਸੀਂ ਕਰਜ਼ੇ ਦੇ ਬੋਝ ਹੇਠ ਦੱਬੇ ਹੋ ਸਮਝ ਨਹੀਂ ਆਉਂਦਾ ਕੀ ਕਰੋ ਫਾਈਨੈਂਸ਼ੀਅਲ ਪ੍ਰੋਬਲਮਸ ਤੁਹਾਡੀ ਫੈਮਿਲੀ ਲਾਈਫ ਦੇ ਉੱਤੇ ਮਾੜਾ ਅਸਰ ਪਾ ਸਕਦੀਆਂ ਹਨ ਜੇ ਤੁਸੀਂ ਇਸ ਮੁਸ਼ਕਲ 'ਚ ਹੋ ਤਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ ਅਸੀਂ ਤੁਹਾਡੇ ਕਰਜ਼ੇ ਨੂੰ ਵੱਧ ਤੋਂ ਵੱਧ ਘਟਾ ਕੇ ਰਹਿੰਦੀ ਰਕਮ ਨੂੰ ਇੰਟਰਸਟ ਫ੍ਰੀ ਕਿਸ਼ਤਾਂ 'ਚ ਬਦਲ ਸਕਦੇ ਹਾਂ ਅਸੀਂ ਤੁਹਾਨੂੰ ਕਰਜ਼ੇ ਤੋਂ ਮੁਕਤ ਕਰਾ ਕੇ ਨਵੀਂ ਜ਼ਿੰਦਗੀ ਜੀਣ ਵਿੱਚ ਤੁਹਾਡੀ ਮਦਦ ਕਰ ਸਕਦੇ ਹਾਂ 1866790884 ਬਿਜ਼ਨਸ ਸੋਲੂਸ਼ਨਜ਼ ਤੁਹਾਡੀ ਪਰੇਸ਼ਾਨੀ ਵਿੱਚ ਤੁਹਾਡਾ ਸਾਥੀ once again welcome back to the program ਮੇਰੇ ਨਾਲ ਸਾਥ ਦੇ ਰਹੇ ਨੇ ਰੈਂਜ ਧਾਲੀਵਾਲ ਜਿਹੜੇ ਕਿ ਇੱਕ ਸਾਬਕਾ ਗੈਂਗਸਟਰ ਰਹੇ ਨੇ ਉਸ ਤੋਂ ਇਲਾਵਾ ਉਹਨਾਂ ਨੇ 3 ਕਿਤਾਬਾਂ ਵੀ ਹੁਣ ਤੱਕ ਲਿਖ ਚੁੱਕੇ ਨੇ ਜਿਸ ਦੇ ਵਿੱਚ ਕਿ
ਕੀ ਲਾਈਫ ਹੁੰਦੀ ਹੈ ਗੈਂਗਸਟਰ ਦੀ, ਉਸ ਬਾਰੇ ਇਹਨਾਂ ਨੇ ਜ਼ਿਕਰ ਕੀਤਾ ਹੈ। ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਨੇ ਜੋ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਇਹ ਬਾਹਰ ਨਿਕਲੇ ਇਸ ਸਫ਼ਰ ਚੋਂ, ਆਓ ਇਸ ਦੇ ਬਾਰੇ ਵੀ ਕੁਝ ਹੋਰ ਜਾਣਕਾਰੀ ਲੈਂਦੇ ਹਾਂ। ਸੋ ਬਿਫੋਰ ਦ ਬ੍ਰੇਕ ਯੂ ਵਰ ਟਾਕਿੰਗ ਕਿ ਮੀਡੀਏਟਰ ਤੁਸੀਂ ਬਣਨਾ ਸ਼ੁਰੂ ਕਰਤਾ ਸੀ, ਸੋਲਵ ਕਰ ਰਹੇ ਸੀ, ਪਰ ਬੈਕ ਆਫ ਯੋਰ ਮਾਈਂਡ ਯੂ ਵਰ ਆਲਸੋ ਵਾਂਟਿੰਗ ਟੂ ਕਮ ਆਊਟ ਆਫ ਇਟ। ਵਾਟ ਵਾਜ਼ ਵਨ ਪਰਸਨਲ ਥਿੰਗ ਇਫ ਯੂ ਕੈਨ ਸ਼ੇਅਰ ਵਿਦ ਅਸ ਜਿਸ ਨੇ ਤੁਹਾਨੂੰ ਬਿਲਕੁਲ ਕਿਹਾ ਕਿ ਨਹੀਂ, ਇਨਫ ਇਜ਼ ਇਨਫ, ਨਾਓ ਆਈ ਹੈਵ ਟੂ ਬੀ ਆਊਟ ਆਫ ਇਟ? Well, the one thing, ਜਦ ਮੈਂ no ਕਿਹਾ ਸੀਗਾ the second party no, ਮੈਂ ਕਿਹਾ like I'm not helping this out, ਪਰ ਮੈਂ introduce ਕੀਤਾ ਕਿਸੇ ਹੋਰ ਨੂੰ, ਹਨਾ, they settled their issue, right? ਮੈਂ ਸੋਚਿਆ ਮੈਂ ਇਹਨਾਂ ਦੀ ਮਦਦ ਕਾਤੇ ਕਰਦਾ ਹਾਂ। I could help youth that are going into this lifestyle. I know everything about this lifestyle. Right. I know everything about it, how these kids get into it. ਅਸੀਂ ਵੀ recruit ਕਰਦੇ ਸੀਗੇ, ਉਹਨਾਂ ਨੇ ਮੈਨੂੰ ਵੀ recruit ਕੀਤਾ ਸੀਗਾ, ਹਨਾ, ਮੈਂ ਤਾਂ ਆਪ ਆਇਆ ਸੀਗਾ, ਮੈਂ ਸੋਚਿਆ ਸੀਗਾ I'm coming by myself, I am my own person. ਪਰ ਮੈਨੂੰ ਪਤਾ ਲੱਗ ਗਿਆ that these kids are looking for somebody to tell them what to do. Right. So ਅਸੀਂ ਵੀ ਜਦ ਮੈਂ 19-20 years old ਸੀਗਾ, ਅਸੀਂ ਵੀ recruit ਕਰਦੇ ਸੀਗੇ ਨਿਆਣਿਆਂ ਨੂੰ, ਹਨਾ, and ਨਿਆਣੇ ਕਹਿੰਦੇ 17-18-19 years old, same age, ਹਨਾ, ਤੇ I used to recruit them as well. ਉਹ ਵੀ ਸਾਡੇ ਫੋਲ ਚ ਹੁੰਦੇ ਸੀਗੇ, ਅਸੀਂ ਥੋੜੇ ਜਿਹਾ ਉਹ ਤਾਂ ਸੋਚਦੇ ਸੀਗੇ ਵੱਡੇ ਗੈਂਗਸਟਰ, ਲਾਈਕ ਅਸੀਂ ਬਹੁਤ ਵੱਡਾ ਮਾਫੀਆ ਸੀਗਾ or something like that, right? Because ਸਾਰੇ ਨਿਊਜ਼ ਤੇ this murder is happening, that murder is happening, right? It was everywhere. ਬਹੁਤ ਗਲੈਮਰਾਈਜ਼ ਹੋਇਆ ਸੀਗਾ in those days. ਜਦ ਤੁਸੀਂ ਮੀਡੀਆ ਇੰਟਰਵਿਊ ਦੇਖਿਆ ਸੀਗੇ, ਜਿਹੜੇ ਗੈਂਗਸਟਰ ਸੀਗੇ, they're talking about each other, threatening each other on the media, ਤੇ ਨਿਆਣੇ ਸੋਚਦੇ ਸੀਗੇ this could be me too. ਅਸੀਂ ਵੱਡਾ John Gotti ਬਣ ਸਕਦੇ ਹਾਂ ਨਾ, ਨਿਊਯਾਰਕ ਜਿਹੜਾ ਕ੍ਰਾਈਮ ਫੈਮਿਲੀ ਦਾ ਬਾਸ ਸੀਗਾ, ਹਨਾ, so they're looking at all this. But what I thought was, ਮੈਂ ਗੈਂਗਸਟਰਾਂ ਨੂੰ ਕਾਹਤੇ ਮਦਦ ਕਰਦੇ ਹਾਂ? Why am I going to help myself? Let me help these kids. So ਮੈਂ ਕੀ ਕੀਤਾ ਸੀਗਾ, I started contacting some at-risk youth organizations. Okay. ਤੇ ਮੈਂ ਕਿਹਾ look, I just want to be in the back. ਮੈਂ ਦੱਸਿਆ ਨਹੀਂ where I was part of. ਪੁਲਿਸ ਨੂੰ ਵੀ ਕੀ ਕੰਟੈਕਟ ਕੀਤਾ ਤੁਸੀਂ ਕਿ ਬਈ ਮੈਂ I am coming out of it, ਕਿਉਂਕਿ ਪੁਲਿਸ ਦੀ ਵੀ ਨਜ਼ਰ ਤੁਹਾਡੇ 'ਚ ਹੋਏਗੀ ਉੱਤੇ? ਹਾਂਜੀ, no, you don't tell police anything. Okay. They figured out on their own. ਜੇ ਉਹ investigate ਕਰ ਸਕਦੇ, they'll figure it out on their own, ਹਨਾ? Okay. But no, I didn't contact the police ਕੁਛ ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਜਦ ਮੈਂ ਮੀਡੀਆ 'ਚ ਆਇਆ। Right. But anyway, ਮੈਂ at-risk youth organizations ਮੈਂ contact ਕੀਤਾ, ਮੈਂ ਕਿਹਾ ਸੀਗਾ look, just put me in the back room photocopying. ਜਦ ਉਹਨਾਂ ਨੂੰ ਪਤਾ ਲੱਗ ਗਿਆ this guy was from this lifestyle, ਉਹ ਤਾਂ ਕਹਿੰਦੇ ਸੀਗੇ can you advise our board of directors? Right. ਜਿਹੜਾ ਕੁਛ ਮੈਂ ਦੇਖਿਆ ਸੀਗਾ, you know, good for them for starting the organizations. ਮੈਂ ਉੱਥੋਂ ਵੀ ਪਿੱਛੇ ਹਟਿਆ after a couple of years. I was like, what these, I didn't like the politics involved. Right. Everybody wants to put their name out front. Everybody wants to put their name up front, and I thought, oh my goodness, this is the reason jad my youth siga, I didn't want anything to do with this community. Right. Because sare kehande, oh, my name, and now you in our community you're talking? Our community. Okay. Hanji. Right. So like ਜਿਹੜਾ ਕੁਝ ਹੁੰਦਾ ਸੀਗਾ ਗੁਰਦੁਆਰੇ ਸਾਹਿਬ ਚ, you know, ਅਸੀਂ ਸਾਰੇ ਦੇਖਦੇ ਸੀਗੇ, all kids are watching every single day. In the 90s ਕੀ ਹੋਇਆ ਸੀਗਾ, everybody knows what happened at the ਗੁਰਦੁਆਰੇ, right? You know, ਜਦ ਹੁਕਮ ਆਇਆ ਸੀਗਾ, this and that. But ਅਸੀਂ ਤਾਂ ਪਿੱਛੇ ਹੋਏ ਸੀ, we didn't understand it. Right. So we're just like, we don't want any part of this, right? But anyway, once ਜਦ ਮੈਂ ਕਿਹਾ ਸੀਗਾ, I said to myself, I'm going to help kids. ਠੀਕ ਹੈ। ਜੇ ਅਸੀਂ ਪਰਿਵਾਰਾਂ ਨੂੰ ਮਦਦ ਕਰ ਸਕਦੇ, ਪਹਿਲਾਂ ਮੈਂ ਤਾਂ ਨਿਆਣੇ ਦੇ ਨਾਲ ਗੱਲ ਕਰਦੇ ਸੀਗੇ, ਠੀਕ ਹੈ, and then ਨਿਆਣੇ ਘਰ ਜਾ ਕੇ ਆਪਣੇ ਪੇਰੈਂਟਸ ਦੇ ਨਾਲ ਗੱਲ ਕਰਦੇ ਸੀਗੇ, ਤੇ hey, this ex gangster, ਉਹ ਤਾਂ ਸਾਡੇ ਨਾਲ ਗੱਲ ਕਰਦਾ about this and this. Parents started talking to me, how do I save my children? ਫਿਰ ਜਦ ਮੈਂ ਕਿਤਾਬ ਲਿਖੀ ਹੈ, that got promoted out there, ਜਦ ਮੈਂ ਮੀਡੀਆ 'ਚ ਆਇਆ। We will talk about the book in a following episode, ਲੇਕਿਨ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਦੋਂ ਤੁਸੀਂ ਇਨਰੋਲ ਕਰਦੇ ਸੀ ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ, ਕੀ ਮੈਥਡ ਕਿਹੜਾ ਅਡਾਪਟ ਕੀਤਾ ਜਾਂਦਾ? ਕੀ ਸਿਰਫ ਉਹ ਗਲੈਮਰ ਜਿਹੜਾ ਹੈ ਉਸ ਨੂੰ ਹੀ ਪੋਰਟਰੇ ਕੀਤਾ ਜਾਂਦਾ ਹੈ ਬੱਚਿਆਂ ਨੂੰ ਆਪਣੇ ਵਾਲੇ ਪਾਸੇ ਗੈਂਗਸ ਵਿੱਚ ਲਿਆਉਣ ਲਈ, ਜਾਂ ਕੁਝ ਹੋਰ ਵੀ ਫੈਕਟਰਸ ਜਿਹੜੇ ਨੇ ਉਹ ਬੱਚਿਆਂ ਨੂੰ ਇੰਟਾਈਸ ਕਰ ਦਿੰਦੇ ਨੇ ਕਿ ਉਹ ਇਸ ਪਾਸੇ ਨੂੰ ਤੁਰਨ? Well, it's pretty easy looking for them, because those that are coming on the let's draw a line, right? Ek line hundi hai, there's regular niyaane, and then there's the ones that you can come on the side, jehde ladde hai school ch. Once you find out kisi da cousin or this and that, and he got into a fight or whatever, instantly you think, oh wait, so he's a target. He's a target, he might be coming this way. Okay. So asi ki karde sige, 19 years old, I jumped in my car, a nice car, drive down to the school. Asi jehda convenience store sige or park de vich, you know, we'd come 5 or 6 of us guys, just asi dekhde sige. Okay. Just watch the fight happen. Jehde jitde hai, we'd go and say good job. Okay. And at that time, jab I was 19 years old, I started getting into martial arts, because I wanted to better myself in physically and in what I did on the side. So jab asi ye dekhde sige, we saw that there was, these kids they're out there, they're doing something that they shouldn't be doing. Right. So maybe
they can do something for us too. So the ones that used to work for me, mere thalle sige, hai na, I'd send them over, I'd be like, make friends with these guys. Okay. Dekho ki kar sakte hain iste. Right. You don't just get them into drug dealing. Jede takde hai, you get them to enforce. Jede you know, if somebody owes money, can they have enforcers? You send your enforcer. Oh, John, there, that's the easiest way to get a youth into it. Okay. So can you go pick up some money for me? You get a little bit of percentage. Okay. Say it's $1,000, just kya do, $1,000 da, hai. You give him $200-300. You know you're making a loss on it, but you give him $200-300 because you're recruiting him, hai. Okay. Every day this is happening, and now the problem is, back then I got into it young, but they were about 17, 18, 19 years old. That came on that side. Honki hunda that I've seen, they're coming at the same age I was, 12, 13, 14 years old. Okay. Marijuana beach they school de vich, marijuana karde a, and then they're fair. You go from one drug. Somebody comes to me, can I get some marijuana? Can you give me some cocaine? I need some for Friday night. Okay. I don't sell that, but I'll talk to the guy I get it from. Okay. Can you give me some cocaine? Yeah, no problem. Here's the price on it. Right. Okay, I know that there's even more money in this. Okay, cocaine. So a circle jada ek baniya janda te bacche jade ne ede vich hi phasde jande. It's like a vacuum. Okay. They keep getting sucked into this black hole of gangsterism. Thank you for sharing this information. अगले हफ्ते ਅਸੀਂ ਵਿਸਥਾਰ ਵਿੱਚ ਹੋਰ ਗੱਲਬਾਤ ਕਰਾਂਗੇ ਕਿ ਜਿਹੜੇ ਹੋਰ ਤਰੀਕੇ ਵੀ ਵਰਤੇ ਜਾਂਦੇ ਨੇ ਤੇ ਖਾਸ ਤੌਰ ਤੇ ਅੱਜ ਜਿਹੜੀ ਸਮੱਸਿਆ ਹੈ ਪੇਰੈਂਟਸ ਹਰ ਕੋਈ ਨਹੀਂ ਚਾਹੁੰਦਾ ਕਿ ਉਹਨਾਂ ਦਾ ਬੱਚੇ ਇਸ ਪਾਸੇ ਨੂੰ ਤੁਰਨ ਲੇਕਿਨ ਹਾਲਾਤ ਜਦੋਂ ਇਹੋ ਜਿਹੇ ਬੰਦੇ ਨੇ ਕਿਹੜੇ ਸਾਨੂੰ ਇਨੀਸ਼ੀਏਟਿਵਸ ਲੈਣ ਦੀ ਲੋੜ ਹੈ ਘਰੋਂ ਕਮਿਊਨਿਟੀ ਵਜੋਂ ਅਤੇ ਹੋਰ ਸਾਡੀ ਸਰਕਾਰਾਂ ਕੀ ਕਰ ਸਕਦੀਆਂ ਨੇ ਜਿਹਦੇ ਨਾਲ ਕਿ ਅਸੀਂ ਆਪਣਾ ਰੋਲ ਨਿਭਾ ਕੇ ਆਪਣੇ ਬੱਚਿਆਂ ਨੂੰ ਬਚਾ ਸਕੀਏ ਥੈਂਕ ਯੂ ਵੈਰੀ ਮਚ ਫॉर ਦਿਸ ਇਨਫੋਰਮੇਸ਼ਨ ਧੰਨਵਾਦ ਜੀ ਥੈਂਕ ਯੂ ਫॉर ਹੈਵਿੰਗ ਮੀ